हाँ जी, वेलकम जी। आप सब दा पंजाबी मीठी चैनल पर, सब वीर भैनों का, बजुर्गों का बहुत बहुत स्वागत है जी। जिस तरह तुम्हें पता, आप हरेक दिन वास्ते खबरों इस चैनल पर लैके हाजिर नवी अपडेट्स। गल करेंगे आप 28 मार्च की, तो स्टार्ट कर दें जो भाई की नवी अपडेट। शुरू करने तो पहला, जेकर तुम चैनल सबसक्राइबर नहीं किया तो जरूर कर लिया करो, नाल जो घंटी वाला बटन होंगे उन्होंने जरूर प्रेस कर दिया करो, ता कि नोटिफिकेशन जी वीडियो की है वो मिल जाया करे। स्टार्ट करते हैं जी, देखते हैं अपने नवे केस अज के, इस तो बाद चलते हैं आप होर खास खबरों वाल। पुनी की गल करिए जी, अज 272,000 टेस्ट किया गया इटली के, 19,611 जो केस अज नवा आया अज, तो 297 बंद की जान गई इटली के, 17,950 जो केस है जी अब बंदा ठीक भी होया, जिदे अपने एक्टिव जो केस है जी वो 577,235 जोड़े आ पहुँच चुके हैं। इस तो बाद गल करिए जी वैक्सीन की, हूँ तक तकरीबन 9.2 मिलियन लोगों के वैक्सीन जोड़े आ जी लग चुका है, यानी कि 92 लाख लोगों के वैक्सीन लग चुका है, तो 29 लाख लोगों की दूजा वैक्सीन की डोज जी उन्होंने मिल चुकी है। लोम्बारदिया 3500 केस आया, विनुतो 1400, कंपानिया 2000, एमिलिया रोमानिया 2000, पेमोंते 1500, लासियो 1800, तुस्काना 1300, पुलिया 1700, सिचिलिया 953, जूलिया 486, लिगूरिया 392, मार्के 505, बुलसनो 80 केस, अबरूसो 270, उम्बरिया 162, कलाबरिया 366, सरदेनिया 284, त्रिंतो 162, बजलिकाता 148, मुड़ी 77, तो वर्ल्डोस्त 77 जो केस है जी अपने नवे आए हैं। इस तो बाद चलते हैं जी आप अगली अपडेट के वल। मारियो द्रागी जी का अज एक नवा जो उन्होंने स्पीच दिती है, तो बयान भी आया है, उन्होंने अज एक मैसेज दिता है अपने वालों जिहड़ियां बाकी पार्टियां, उन्होंने कहा है बई जदों तक तुसीं अपने अपने काम करते पे उद तक ठीक है, जिहड़ी लीडर है जो भी है बयानबाजी तुहाडी हैगी है चलती है उद तक ठीक है, जब तक ये छोटे लैवल पर है, पर इन्नी भी ज़्यादा तुसीं जिहड़ी आपस दे विच कोई खार जां इन्नी ज़्यादा जिहड़ी आपस दे विच बयानबाजी ना करो जिहदे करके अपने देश नूं नुकसान होवे। तो उन्होंने कहा भी जदों असी कोई आइडिया तैयार करीदा आ, साडी सरकार वालों कोई आइडिया तैयार किया जाता है, तो वह मतलब होंदा वी बाकियां ने वो चीज़ फॉलो करनी है, तो जे मैं कोई आइडिया तुहानूं दसदा आ नवा, जां जे कोई नवा असी देख रेख तों लैके आउंदे आ, जां कोई रूल तैयार करीदा आ, उहदा मतलब होंदा वी जिहड़े बाकी प्रतिनिधि वाले बंदे आ उह साडा साथ जिहड़ा देण। तो बाकी उन्होंने कहा भी बाकी जिहड़े होर जिहड़े वक्खरे वक्खरे पार्टीज़ दे बंदे आ जिहड़े उन्हां दे आइडिया आ, आइडिया उन्होंने रखन का पूरा हक है, तो जो उन्होंने आइडिया सही है तो मैं आइडिया उन्होंने फॉलो करने भी तैयार है, पर आपस के उन्होंने एक सलाह दी है भी जो जो काम करते पे इकट्ठे हो गए करो, लड़ाई झगड़ा करने की आपस के बहसबाजी करने का टाइम अपने को है नहीं गा। तो इस तुम बाद अगे वे उन्होंने जी स्पीच अज हुई है, तो वो बारे तुम होर भी इनफॉर्मेशन दे दें, उस तो पहले तुम दस दी गई जो इटली का जो टाइम है अपना टाइम चेंज हो चुका है, सुइया एक घंटे जी अगे हो चुकी हैं, सो जे तुम जे किसी को वैसे तो सारे को फोन ही आ गया हूँ, तो फोन के टाइम जो चेंज हो ही गया होना, जे किसी नहीं हले पता लगा तो टाइम जोड़ा है जी 28 तरीक तो चेंज जो हो चुका है, इस वक्त जो 1 घंटा सुगनी अगे चली गई कल दे, 31 अक्तूबर तक जो टाइम है जी रहना हूँ एक घंटा अगे। इस तो बाद गल करिए जी मारियो द्रागी की, मारियो द्रागी ने अज एक होर एक वड्डा बयान दिता है, जोड़े कूड़वे जोड़े है जो भी घरों चलता पे जो अपने जिन्हें भी कुंताजी है उन्होंने लैके उन्हों का बयान आया, उन्होंने कहा भी मैंने जोड़ा सारा पता आ बी साढ़े इस वक्त जोड़े लोग इटली के वो जड़े है काफ़ी परेशान आ, काफ़ी उन्होंने टेंशन आ लोगों को, उन्होंने अंदर गुस्सा भी है लोगों के अंदर, इकोनोमिक तौर पर भी जो लोग बहुते ठीक नहीं है, तो बाकी जो पासकुआड आना है हूँ जेडे कि छुट्टियां भी होनी स्कूलों के 1 तरीक तो लैके 6 तरीक तक, वो भी जो पासकुआड तुम्हें घरों के मना पैना क्योंकि जो लॉकडाउन जोड़ा लगता ना, उन्होंने कहा भी जोड़ा एक साडा रिस्पोंसिबिलिटी है इस देश को इकट्ठा रखने की, देश को अगे वधाउण की, तो उन्होंने कहा भी मैं हूँ आप बह के जोड़े कुंताजी देखने हैं, अज जे CTS है CTS कौमी तत्व टेक्निको साइंटिफिको प्रीमियर ने जोड़े सीधे उन्होंने गल की है, तो उन्होंने कहा भी जोड़ा मोनीतोराजो जोड़ा आ हर दिन का मैं चाहिए आ, यानी कि अगे हफ्ते के हफ्ते मोनीतोराजो करते हैं, हूँ इन्होंने हर दिन की रिपोर्ट मंगनी है CTS को भी अज किन्ने केस आए आ, अज किन्ने केस कितने वधे कितने घटे है, यानी कि सारिया जो डाटा इन्हों को हर रोज़ जोड़ा जाऊगा, वो क्यों मंगी इन्होंने रिपोर्ट, वो इस करके मंगी है जी क्योंकि वो जी रिपोर्ट है जी किसी कमिश्नर द एमरजेंस है फ्रांसिस्को पाओलो फिलियोरो उन्होंने चाहिए है,
ਉਹ ਜਿਹੜੇ ਆ ਕਲਰ ਦੇ ਜਿਹੜੇ ਸਟੇਟਾਂ ਦਾ ਰੰਗ ਜਿਹੜਾ ਆ ਜੀ ਉਹ ਚੇਂਜ ਕਰਦੇ ਆ। ਸੋ ਇਸ ਕਰਕੇ ਜਿਹੜੀ ਪਲਾਸੋ ਕੀਜੀ ਦੇ ਵਿੱਚ ਹਰ ਰੋਜ਼ ਜਿਹੜੀ ਹੁਣ ਰਿਪੋਰਟ ਜਾਊਗੀ ਉਹਦੇ ਵਿੱਚ ਮਾਰੀਓ ਦਰਾਗੀ ਵੀ ਸ਼ਾਮਿਲ ਹੋਣਗੇ, ਇਹ ਪੂਰੀ ਨਜ਼ਰ ਰੱਖਣਗੇ। ਅਤੇ ਉਹਦੇ ਨਾਲ ਨਾਲ ਜਿਹੜੇ ਫਰਾਂਚੈਸਕੋ ਹੈਗੇ ਆ ਉਹਨਾਂ ਨੇ ਜਿਹੜਾ ਆ ਚੇਂਜ ਕਰਨਾ ਸਾਰਾ ਕੰਮ, ਵੀ ਜਿਹੜੇ ਸਟੇਟਾਂ ਦਾ ਜਿਹੜਾ ਕੰਮ ਆ ਹੁਣ ਹੋਰ ਹਿਸਾਬ ਦੇ ਨਾਲ ਕਰਨ ਲੱਗੇ ਆ ਵੀ ਜਲਦੀ ਰੰਗ ਜਿਹੜਾ ਚੇਂਜ ਕਰ ਦਿੱਤੇ ਜਾਣ। ਇਸ ਤੋਂ ਬਾਅਦ ਬਾਕੀ ਤਕਰੀਬਨ 9 ਮਿਲੀਅਨ ਤੋਂ ਜ਼ਿਆਦਾ ਲੋਕਾਂ ਦੇ ਵੈਕਸੀਨ ਜਿਹੜੇ ਆ ਜੋ ਕਹਿੰਦੇ ਪਹਿਲੀ ਡੋਜ਼ ਮਿਲ ਚੁੱਕੀ ਉਹਨਾਂ ਨੂੰ। ਇਹਨਾਂ 9 ਮਿਲੀਅਨ ਦੇ ਵਿੱਚੋਂ ਤਕਰੀਬਨ 3 ਮਿਲੀਅਨ ਲੋਕਾਂ ਦੇ ਵੈਕਸੀਨ ਜਿਹੜੇ ਲੱਗ ਚੁੱਕੇ ਆ, ਜਿਹੜੇ ਹੋਰ 3 ਮਿਲੀਅਨ ਬੰਦੇ ਆ ਉਹਨਾਂ ਨੂੰ ਜਿਹੜੀ ਦੁਬਾਰਾ ਆਵਾਜ਼ ਪੈ ਚੁੱਕੀ ਹੈ ਵੀ ਵੈਕਸੀਨ ਲਵਾਉਣ ਦੁਬਾਰਾ ਹਾਜ਼ਰ ਹੋਵੋ। ਇਹਦੇ ਨਾਲ ਤਕਰੀਬਨ ਆਪਣੇ 60 ਲੱਖ ਲੋਕਾਂ ਦੇ ਵੈਕਸੀਨ ਜਿਹੜੇ ਆ ਜੀ ਡਬਲ ਡੋਜ਼ ਨੂੰ ਪੂਰੀ ਹੋ ਜਾਣੀ ਆ। ਹੁਣ ਜਿਹੜਾ ਨਵਾਂ ਦੇਕਰੇ ਤੋਂ ਜਿਹੜਾ ਆਉਣ ਲੱਗਿਆ ਜੀ 7 ਅਪ੍ਰੈਲ ਤੋਂ, ਇਹ ਨਵਾਂ ਦੇਕਰੇ ਤੋਂ ਜਿਹੜਾ 7 ਅਪ੍ਰੈਲ ਤੋਂ ਲੈ ਕੇ ਇਹ 30 ਅਪ੍ਰੈਲ ਤੱਕ ਜਿਹੜਾ ਇਹ ਲੱਗਣਾ ਆ, ਜਿਹੜਾ ਆਉਣ ਵਾਲਾ ਸਮਾਂ, ਜਿਹੜਾ ਇਸ ਤੋਂ ਬਾਅਦ ਜਿਹੜਾ ਆਹ ਜਿਹੜਾ ਦੇਕਰੇ ਤੋਂ ਬਾਅਦ ਜਿਹੜਾ ਨਵਾਂ ਇੰਟਰ ਹੋਣਾ ਵੀ ਕੋਵਿਡ ਦੇ ਵਿੱਚ, ਨਵੇਂ ਜਿਹੜੇ ਨੋਰਮੇ ਆ ਜਿਹਦੇ ਵਿੱਚ ਬਣਾਏ ਗਏ ਨਵੇਂ ਰੂਲ ਜਿਹੜੇ ਤਿਆਰ ਕੀਤੇ ਜਾਣੇ ਆ, ਜਿਹੜਾ ਸਟਾਫ ਆ ਪਰਸਨਲ ਜਿਹੜਾ ਜਿੰਨਾ ਵੀ ਹੈਗਾ ਸਟਾਫ ਮੈਡੀਕਲ ਸਟਾਫ ਹੈਗਾ ਉਹਨਾਂ ਵਾਸਤੇ। ਹੁਣ ਜਿਹੜਾ ਇੱਕ ਵੱਡਾ ਜਿਹੜਾ ਫੈਸਲਾ ਲੈਣ ਲੱਗੇ ਆ ਜੀ ਉਹ ਕਿਹੜਾ ਆ, ਉਹ ਇਹ ਹੈ ਬਈ ਇਸ ਵਕਤ ਇਟਲੀ ਵਿੱਚ ਕੁਛ ਕੁਛ ਜਿਹੜਾ ਰੌਲਾ ਉੱਠ ਰਿਹਾ ਆ ਕਈਆਂ ਥਾਵਾਂ ਦੇ ਉੱਤੇ, ਕਈ ਮੈਡੀਕਲ ਫੇਸਬੁੱਕ ਦੇ ਉੱਤੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਰੌਲਾ ਪਾ ਰਹੇ ਆ ਨੋ ਵੈਕਸ ਜਿਹੜਾ ਰੌਲਾ ਜਿਹੜਾ ਪੈ ਰਿਹਾ। ਇਹਦਾ ਮਤਲਬ ਵੀ ਅਸੀਂ ਵੈਕਸੀਨ ਜਿਹੜਾ ਨਹੀਂ ਲਗਾਉਣਾ ਹੈਗਾ। ਕਈ ਮੈਡੀਕਲ ਜਿਹੜੇ ਮੈਡੀਸ਼ੀ ਜਿਹੜੇ ਹੈਗੇ ਆ ਉਹ ਵੀ ਇਹ ਗੱਲ ਕਹਿ ਰਹੇ ਆ ਵੀ ਵੈਕਸੀਨ ਅਸੀਂ ਨਹੀਂ ਲਗਾਉਣਾ ਆਪਣੇ। ਅਤੇ ਪ੍ਰੋਬਲਮ ਉਹਦੇ ਵਿੱਚ ਇਹ ਹੈ ਵੀ ਜਦੋਂ ਵੈਕਸੀਨ ਉਹ ਆਪਣੇ ਨਹੀਂ ਲਗਾਉਂਦੇ ਤਾਂ ਜਿਹੜੇ ਅੱਗੇ ਜਿਹੜੇ ਜਿੰਨਾ ਵੀ ਬੰਦਾ ਉਹਨਾਂ ਕੋਲ ਆਉਂਦਾ ਆ ਉਹਨਾਂ ਨੂੰ ਵੀ ਦੱਸਦੇ ਆ ਵੀ ਵੈਕਸੀਨ ਲਗਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਵੈਕਸੀਨ ਬੇਕਾਰ ਆ ਸਾਰਾ ਕੁਛ ਇੱਦਾਂ ਆ। ਅਸੀਂ ਨਹੀਂ ਕੋਈ ਜਸਟੀਫਾਈ ਕਰਦੇ ਵੈਕਸੀਨ ਲਵਾਓ ਜਾਂ ਨਾ ਲਵਾਓ, ਇਹ ਜੋ ਪਿੱਛੋਂ ਕਹਿ ਰਹੇ ਆਪਾਂ ਉਹ ਤੁਹਾਨੂੰ ਦੱਸ ਰਹੇ ਹਾਂ। ਇਹਦੇ ਵਿੱਚ ਹੁਣ ਮਾਰੀਓ ਦਰਾਗੀ ਨੇ ਕਿਹਾ ਵੀ ਇਹ ਜਿਹੜੀ ਚੀਜ਼ ਸਾਨੂੰ ਰੋਕਣੀ ਪੈਣੀ ਹੈ, ਜਿਹੜਾ ਵੀ ਡਾਕਟਰ ਜਿਹੜਾ ਆ ਇਹ ਜਿਹੜਾ ਚੀਜ਼ ਨੂੰ ਰਿਫਿਊ ਤਾਂ ਕਰੂਗਾ ਵੀ ਇਹ ਵੈਕਸੀਨ ਅਸੀਂ ਨਹੀਂ ਲਵਾਉਣਾ, ਜਾਂ ਤਾਂ ਉਹਦੀ ਜਿਹੜੀ ਆ ਉਹਦੀ ਸਪੋਸਤਾ ਤੋਂ ਉਹਨੂੰ ਕਿਸੇ ਹੋਰ ਪਾਸੇ ਭੇਜ ਦਿੱਤਾ ਜਾਊਗਾ, ਹੋਰ ਪਾਸੇ ਜਾਣੀ ਕਿ ਹੋਰ ਕਿਸੇ ਕੰਮ ਦੇ ਵਿੱਚ ਲਾ ਦਿੱਤਾ ਜਾਊਗਾ, ਜਾਂ ਫਿਰ ਉਹਨੂੰ ਸਸਪੈਂਡ ਕਰ ਦਿੱਤਾ ਜਾਊਗਾ। ਜੇ ਫਿਰ ਉਸ ਤੋਂ ਵੀ ਜ਼ਿਆਦਾ ਨਾ ਕਾਂ ਗੱਲ ਬਣੀ ਤਾਂ ਉਹ ਡਾਕਟਰ ਨੂੰ ਜਿਹੜੇ ਲਾਇਸੈਂਸੀਆ ਮੈਨੂੰ ਜਿਹੜੀ ਉਹਦੀ ਹੋ ਸਕਦੀ ਹੈ, ਯਾਨੀ ਕਿ ਡਾਕਟਰ ਨੂੰ ਦੀ ਆ ਜੋਬ ਤੋਂ ਬਾਹਰ ਕੱਢ ਦਿੱਤਾ ਜਾਊਗਾ ਜਿਹੜਾ ਇਹ ਕੰਮ ਕਰੂਗਾ। ਅਤੇ ਇਸ ਤੋਂ ਬਾਅਦ ਜੇ ਗੱਲ ਕਰੀਏ ਇਟਲੀ ਦੀ, ਆਪਾਂ ਜੇ ਮੈਪ ਦੀ ਗੱਲ ਕਰੀਏ 30 ਅਪ੍ਰੈਲ ਤੱਕ ਫਿਲਹਾਲ ਜਿਹੜਾ ਆਪਣਾ ਇਟਲੀ ਹੈ ਜੀ ਪੂਰਾ ਇਹ ਕਲਰ ਦੇ ਵਿੱਚ ਡਿਵਾਈਡ ਰਹਿਣਾ ਆ। ਫਿਲਹਾਲ 30 ਅਪ੍ਰੈਲ ਤੱਕ ਇਹਦਾ ਕਲਰ ਜਿਹੜਾ ਚੇਂਜ ਨਹੀਂ ਕੀਤਾ ਜਾਣਾ। ਅਤੇ ਇਹਦੇ ਵਿੱਚ ਇੱਕ ਅਪਡੇਟ ਇਹ ਵੀ ਹੈ ਵੀ ਜਿਹੜਾ 30 ਅਪ੍ਰੈਲ ਤੱਕ ਜਿਹੜਾ ਨਵਾਂ ਕੋਈ ਯੈਲੋ ਜ਼ੋਨ ਇਟਲੀ ਵਿੱਚ ਨਹੀਂ ਬਣਨਾ ਹੈਗਾ, ਔਰੇਂਜ ਜ਼ੋਨ ਜਾਂ ਰੈੱਡ ਜ਼ੋਨ ਦੇ ਵਿੱਚ ਰਹੇਗੀਆਂ ਸਟੇਟਾਂ, ਯੈਲੋ ਜ਼ੋਨ ਜਿਹੜਾ ਤੱਕ ਕੋਈ ਵੀ ਜਿਹੜਾ ਨਹੀਂ ਬਣਨ ਦੇਣਾ ਹੈਗਾ। ਅਤੇ ਇਹ ਜਿਹੜੇ 3 ਹਫ਼ਤੇ ਹੁਣ ਆਉਣੇ ਆ ਜੀ ਅਗਲੇ, ਇਹਦੇ ਵਿੱਚ ਹੁਣ ਜਿਹੜੇ CTS ਦੇ ਬੰਦੇ ਆ ਉਹਨਾਂ ਨੂੰ ਲੱਭਣਾ ਚਾਹੀਦਾ ਵੀ ਕੇਸ ਜਿਹੜੇ ਘਟਣੇ ਚਾਹੀਦੇ ਆ, ਫਿਰ ਜਿਹੜੇ ਆ ਸਰਕਾਰ ਨੇ ਜਿਹੜੇ ਅੱਗੇ ਸਟੈਪ ਚੱਕਣੇ ਆ, ਕਿਉਂਕਿ ਜਿਹੜੀ ਸਰਕਾਰ ਆ ਜੀ ਉਹ ਇਸ ਵਕਤ ਸਟੈਪ ਨਹੀਂ ਚੱਕਦੀ ਪਈ ਹੈਗੀ ਕੋਈ ਵੀ ਉਹ ਬੰਦ ਕੀਤਾ ਪਿਆ, ਕਿਉਂਕਿ ਮਾਰੀਓ ਦੀ ਸਲਾਹ ਇਹ ਹੈ ਵੀ ਉਹ ਕਹਿ ਰਿਹਾ ਵੀ ਜੇ ਆਪਾਂ ਹੁਣ ਬੰਦ ਕਰ ਦੇਵਾਂਗੇ ਅਤੇ ਅੱਗੇ ਜਾ ਕੇ ਸਾਨੂੰ ਖੋਲ੍ਹਣਾ ਜਿਹੜਾ ਆ ਜਲਦੀ ਖੁੱਲ ਜੂਗਾ ਆਪਣਾ, ਜੇ ਹੁਣ ਆਪਾਂ ਚੀਜ਼ਾਂ ਨਾ ਬੰਦ ਕੀਤੀਆਂ ਤਾਂ ਜਿਹੜੀ ਇਹ ਬਿਮਾਰੀ ਜਿਹੜੀ ਦੀ ਰਿਪੀਟ ਹੁੰਦੀ ਰਹਿਣੀ ਹੈ, ਇਸ ਕਰਕੇ ਸਾਨੂੰ ਇੱਕ ਵਾਰ ਜਿਹੜੀ ਬ੍ਰੇਕ ਲਗਾਉਣੀ ਪੈਣੀ ਇਹਦੇ ਉੱਤੇ, ਬ੍ਰੇਕ ਲਗਾ ਕੇ ਮੁੜ ਕੇ ਅਸੀਂ ਜਿਹੜਾ ਖੋਲ੍ਹ ਸਕਦੇ ਹਾਂ, ਜਿੰਨਾ ਅਸੀਂ ਜਲਦੀ ਬੰਦ ਕਰਾਂਗੇ ਚੀਜ਼ਾਂ ਉਨੀ ਜਲਦੀ ਨੇ ਚੀਜ਼ਾਂ ਮੁੜ ਕੇ ਦੁਬਾਰਾ ਖੋਲ੍ਹ ਦੇਵਾਂਗੇ। ਇਸ ਤੋਂ ਬਾਅਦ ਜੀ ਸਕੂਲਾਂ ਬਾਰੇ ਉਹਨਾਂ ਨੇ ਵੱਡੀ ਅਪਡੇਟ ਦਿੱਤੀ ਹੈ। ਸਕੂਲਾਂ ਬਾਰੇ ਉਹਨਾਂ ਨੇ ਕਿਹਾ ਹੈ, ਮੈਂ ਤਾਂ ਅਪ੍ਰੀਲੇ ਤੱਕ ਉਹਨਾਂ ਦੀ ਗੱਲ ਕੀਤੀ ਨੇ ਕਿ ਅਪ੍ਰੈਲ ਦੇ ਅੱਧ ਤੱਕ ਸੁਪਰੀਅਰ ਵਾਲੇ ਬੱਚਿਆਂ ਵਾਸਤੇ, ਜਿਹੜੇ ਬੱਚੇ ਸੁਪਰੀਅਰ ਵਿੱਚ ਪੜ੍ਹਦੇ ਆ, ਉਹਨਾਂ ਨੇ ਕਿਹਾ ਵੀ ਅਸੀਂ ਬਹੁਤ ਅਸੀਂ ਕਹਿ ਸਕਦੇ ਹਾਂ ਵੀ ਸਾਡਾ ਵਿੱਚ ਕਾਫੀ ਜਿਹੜੀ ਇਸ ਵਕਤ ਸਾਨੂੰ ਓਕੇ ਮਿਲ ਚੁੱਕੀ ਕਾਫੀ ਹੱਦ ਤੱਕ ਵੀ ਜਿਹੜੇ ਬੱਚੇ ਸੁਪਰੀਅਰ ਦੇ ਹੈਗੇ ਆ ਉਹ ਅਪ੍ਰੈਲ ਦੇ ਅੱਧ ਤੱਕ ਜਿਹੜੇ ਆਪਣੇ ਕਲਾਸਾਂ ਦੇ ਵਿੱਚ ਵਾਪਸ ਜਿਹੜੇ ਆ ਹੋ ਜਾਣ। ਅਤੇ ਜੇਕਰ ਕਿਸੇ ਸਟੇਟ ਦੇ ਵਿੱਚ ਕੇਸ ਜਿਹੜੇ ਆ ਘੱਟ ਜਾਂਦੇ ਆ ਤਾਂ ਫਿਰ ਅਸੀਂ ਇਹਨੂੰ ਯੈਲੋ ਜ਼ੋਨ ਦੇ ਵਿੱਚ ਵੀ ਕਨਵਰਟ ਕਰ ਸਕਦੇ ਹਾਂ, ਮਤਲਬ ਹੱਲੇ ਜਿਹੜੇ DPCM ਦੇ ਵਿੱਚ ਨਹੀਂ ਲਿਖਿਆ ਹੈਗਾ ਪਰ ਕਰ ਸਕਦੇ ਆ, ਜਿਹਦੇ ਵਿੱਚ ਬਾਰ ਅਤੇ ਰੈਸਟੋਰੈਂਟ ਜਿਹੜੇ ਆ ਉਹ ਖੋਲ੍ਹ ਦਿੱਤੇ ਜਾਣਗੇ। ਪਰ ਉਹਨਾਂ ਨੇ ਕਹਿ ਦਿੱਤਾ ਵੀ ਫਿਲਹਾਲ ਹੁਣ ਦੀ ਜੇ ਗੱਲ ਕਰੀਏ ਤਾਂ ਇਸ ਵੇਲੇ ਹਾਲਾਤ ਆਪਣੇ ਬਾਰ ਰੈਸਟੋਰੈਂਟ ਖੋਲ੍ਹਣ ਵਾਲੇ ਬਿਲਕੁਲ ਵੀ ਹੈ ਨਹੀਂਗੇ। ਅਤੇ ਇਸ ਤੋਂ ਬਾਅਦ ਉਹਨਾਂ ਨੇ ਕਿਹਾ ਹੈ ਵੀ ਜਿਹੜਾ ਇਸ ਵਕਤ ਸਾਨੂੰ ਪ੍ਰੋਬਲਮ ਜਿਹੜੀ ਇੱਕ ਗੱਲ ਦੀ ਆ ਰਹੀ ਹੈ ਉਹ ਹੈਗੀ ਕੁੰਤਾਜੀ, ਆਪਣੇ ਇਟਲੀ ਦੇ ਜਿਹੜੇ ਕੁੰਤਾਜੀ ਆ ਜੀ ਕੁੰਤਾਜੀ ਥੱਲੇ ਨਹੀਂ ਜਾ ਰਹੇ ਹੈਗੇ। ਕੁੰਤਾਜੀ ਅੱਜ ਵੀ 23,840 ਜਿਹੜਾ ਕੇਸ ਨਵਾਂ ਆਇਆ ਹੈ ਅਤੇ ਜਿਹੜੇ ਬੰਦਿਆਂ ਦੀ ਮਰਨ ਵਾਲੀ ਗਿਣਤੀ ਜਿਹੜੀ ਹੈਗੀ ਹੈ ਉਹ ਵੀ ਜਿਹੜੀ ਗਿਣਤੀ ਆ ਕਾਫੀ ਆ, 300-400 ਬੰਦਾ ਹਰ ਰੋਜ਼ ਜਿਹੜਾ ਆਪਣਾ ਜਾ ਰਿਹਾ ਜਾਨ ਛੱਡ ਕੇ। ਅਤੇ ਜਿਹੜੇ 3,350 ਸੀਵਾ ਦੇ ਵਿੱਚ ਇਸ ਵਕਤ ਇਟਲੀ ਵਿੱਚ ਤਕਰੀਬਨ 3,635 ਬੰਦਾ ਪਿਆ ਆ ਜਿਹੜੇ ਇਸ ਵਕਤ ICU ਦੇ ਵਿੱਚ ਕਹਿ ਸਕਦੇ ਹਾਂ ਆਪਾਂ। ਅਤੇ ਪਿਛਲੀ ਜਿਹੜੀ ਮਾਰਚ ਲੰਘੀ ਹੈ ਆਹੀ ਮਹੀਨੇ ਦੇ ਵਿੱਚ ਜਿਹੜੀ ਇਹਦੇ ਵਿੱਚ ਕਾਫੀ ਲੋਕ ਜਿਹੜੇ ਬਿਮਾਰ ਹੋਏ ਆ ਨਵੇਂ ਹੋਸਪਿਟਲ ਵਿੱਚ ਕੰਟਰੀਬਿਊਟ ਕਰਨੇ ਪਏ ਆ। ਅਤੇ ਜੇ ਆਪਾਂ ਗੱਲ ਕਰੀਏ ਪਿਛਲੇ ਸਾਲ ਮਾਰਚ ਦੀ, ਪਿਛਲੇ ਸਾਲ ਮਾਰਚ ਦੇ ਵਿੱਚ 4,000 ਬੰਦੇ ਜਿਹੜਾ ਇਸ ਮਲਾਤੀ ਪਿਊ ਗਰਾਵੀ ਦੇ ਵਿੱਚ ਇੰਟਰ ਕਰਾਇਆ ਸੀਗਾ ਬੈੱਡ ਦੇ ਉੱਤੇ।
ਇਸ ਵਕਤ 3635 ਬੰਦਾ। ਸੋ ਹਾਲਾਤ ਉਹ ਕਹਿ ਰਹੇ ਪਿਛਲੇ ਸਾਲ ਦੇ ਨਾਲੋਂ ਕੋਈ ਜ਼ਿਆਦਾ ਆਪਣੇ ਵਧੀਆ ਨਹੀਂ ਹੈਗੇ। ਇਸ ਤੋਂ ਬਾਅਦ ਉਹਨਾਂ ਨੇ ਖੁਸ਼ਖਬਰੀ ਵੀ ਦਿੱਤੀ ਹੈ, ਉਹਨੇ ਕਿਹਾ ਵੀ ਅਸੀਂ ਅਪ੍ਰੈਲ ਤੱਕ 5 ਲੱਖ ਵੈਕਸੀਨ ਜਿਹੜੇ ਹਰ ਰੋਜ਼ ਤੁਸੀਂ ਲਗਾਉਣੇ ਹੈ, ਸਾਡਾ ਇਹ ਜਿਹੜਾ ਓਬੀਟਿਵ ਆ, ਅਤੇ ਅਸੀਂ ਇਹ ਕੰਮ ਆਪਣੇ ਜਿਹੜਾ ਕਰਕੇ ਰਹਿਣਾ ਆ। ਅਤੇ ਇਹ ਜਿਹੜਾ ਸਾਰਾ ਇਸ ਜਿਹੜੀ ਯੋਜਨਾ ਨੇ ਬਿਆਨ ਦਿੱਤਾ ਆਪਣਾ, ਉਹਨੂੰ ਲੈ ਕੇ ਆ ਨਵੀਂ TBCM ਦੀਆਂ ਗੱਲਾਂ ਵੀ ਕੀਤੀਆਂ ਅਤੇ ਹੋਰ ਕੁਛ ਗੱਲਾਂ ਵੀ ਉਹਨੇ ਕੀਤੀਆਂ, ਅਤੇ ਮੈਂ ਤੁਹਾਨੂੰ ਸਾਰੀਆਂ ਜਿਹੜੀਆਂ ਚੀਜ਼ਾਂ ਸਮਝਾ ਦਿੱਤੀਆਂ ਆ ਸ਼ੋਰਟ ਤਰੀਕੇ ਦੇ ਵਿੱਚ। ਇਸ ਤੋਂ ਬਾਅਦ ਗੱਲ ਕਰੀਏ ਜੀ ਅਗਲੀ ਘਟਨਾ ਦੀ। ਅੱਜ ਇਟਲੀ ਦੇ ਵਿੱਚ ਇੱਕ ਘਟਨਾ ਵਾਪਰੀ ਹੈ। ਘਟਨਾ ਇਹ ਕਿੱਥੇ ਵਾਪਰੀ ਹੈ ਜੀ? ਘਟਨਾ ਇਹ ਆਪਣੇ ਪੰਪਾਈਆਨੋ ਦੇ ਵਿੱਚ ਵਾਪਰੀ ਹੈ, ਬ੍ਰੇਸ਼ਾਨੋ ਦੇ ਇਲਾਕੇ ਦੇ ਵਿੱਚ। 25 ਸਾਲ ਦੀ ਕੁੜੀ ਸੀਗੀ ਜੀ ਉਹਦੇ ਨਾਲ ਇਹ ਘਟਨਾ ਵਾਪਰੀ ਆ। ਬੇਸਿਕਲੀ ਇਹ ਜਿਹੜੀ ਘਟਨਾ ਹੈਗੀ ਹੈ, ਇਹ ਕੁੜੀ ਅਤੇ ਮੁੰਡੇ ਦੇ ਵਿੱਚ ਆਪਸ ਦੇ ਵਿੱਚ ਇਹਨਾਂ ਦੀ ਜਿਹੜੀ ਆ ਵਿੱਚ ਵਾਪਰੀ ਹੈ। ਦੋਨੀ ਬੰਦੇ ਕੰਮ ਕਰਦੇ ਸੀਗੇ, ਉਹ ਪਰਾਈਓ ਸੀਗੇ ਦੋਨੀ ਜਣੇ, ਅਤੇ ਪਿਛਲੇ ਸਾਲ ਲੋਕਡਾਊਨ ਲੱਗਣ ਤੋਂ ਪਹਿਲਾਂ ਇਹਨਾਂ ਦੀ ਆਪਸ ਦੇ ਵਿੱਚ ਮੁਲਾਕਾਤ ਜਿਹੜੀ ਆ ਹੋਈ ਹੈ। ਉਸ ਤੋਂ ਬਾਅਦ ਇਹ ਆਪਸ ਦੇ ਵਿੱਚ ਮਿਲਣ ਲੱਗੇ ਹੈ, ਅਤੇ ਆਪਸ ਦੇ ਵਿੱਚ ਇਹਨਾਂ ਦਾ ਜਿਹੜਾ ਰਿਲੇਸ਼ਨ ਸੀਗਾ ਉਹ ਵਧੀਆ ਹੁੰਦਾ ਗਿਆ। ਪਹਿਲਾਂ ਸਾਰਾ ਕੁਝ ਠੀਕ ਚੱਲੀ ਗਿਆ। ਉਸ ਤੋਂ ਬਾਅਦ ਜਿਹੜਾ ਮੁੰਡਾ ਸੀਗਾ ਜੀ, ਉਹ ਹਮੇਸ਼ਾ ਸ਼ੱਕ ਕਰਨ ਲੱਗ ਗਿਆ ਕੁੜੀ ਦੇ ਉੱਤੇ, ਵੀ ਤੂੰ ਤੇਰਾ ਕਿਸੇ ਹੋਰ ਦੇ ਨਾਲ ਚੱਲਦਾ ਪਿਆ ਆ, ਫਿਰ ਤੂੰ ਇੱਦਾਂ ਕਰਦੀ ਪਈ, ਮੇਰੇ ਨਾਲ ਤਨਖਾਹ ਦੇ ਰਹੀ ਹੈ ਮੈਨੂੰ। ਅਤੇ ਜਿਹੜੇ ਉਹਦੇ ਦੋਸਤ ਸੀਗੇ ਉਹ ਤੋਂ ਵੀ ਸ਼ੱਕ ਕਰਨ ਲੱਗ ਗਿਆ, ਅਤੇ ਕੁੜੀ ਨੇ ਕਾਫੀ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਇੱਦਾਂ ਦਾ ਕੁਛ ਨਹੀਂ ਹੈਗਾ, ਵੀ ਸਾਡੇ ਵਿੱਚ ਕੁਛ ਨਹੀਂ, ਇੱਦਾਂ ਦੀ ਪ੍ਰੋਬਲਮ ਹੈ ਨਹੀਂ ਗੀ। ਉਸ ਤੋਂ ਬਾਅਦ ਇਹਨਾਂ ਦੀਆਂ ਲੜਾਈਆਂ ਵੀ ਸ਼ੁਰੂ ਹੋ ਗਈਆਂ ਛੋਟੀ ਛੋਟੀਆਂ। ਉਸ ਤੋਂ ਬਾਅਦ ਫਿਰ ਇਹਨਾਂ ਦੇ ਜਿਹੜੇ 4 ਦਿਨ ਪਹਿਲਾਂ ਆਪਸ ਦੇ ਵਿੱਚ ਲੜਾਈ ਜਿਹੜੀ ਕਾਫੀ ਜ਼ਿਆਦਾ ਹੋਈ, ਮੁੰਡੇ ਨੇ ਕਾਫੀ ਜ਼ਿਆਦਾ ਕੁੱਟਿਆ ਉਸ ਕੁੜੀ ਨੂੰ। ਅਤੇ ਇਸ ਤੋਂ ਬਾਅਦ ਕੁੜੀ ਨੇ ਡਿਸਾਈਡ ਕੀਤਾ ਵੀ ਬੱਸ ਕਰ, ਹੁਣ ਮੈਂ ਤੇਰੇ ਨਾਲ ਲੜਿਆ ਨਹੀਂ ਰਹਿਣਾ ਹੈਗਾ, ਵੀ ਕੱਲ੍ਹ ਸਵੇਰ ਨੂੰ ਤੂੰ ਉੱਥੋਂ ਚੱਲ ਜਾ ਆਪਣੇ ਬੈਗ ਪੈਕ ਕਰਕੇ। ਉਸ ਤੋਂ ਬਾਅਦ ਕੁੜੀ ਜਦੋਂ ਸਵੇਰ ਨੂੰ ਕੰਮ 'ਤੇ ਗਈ, ਅਤੇ ਮੁੰਡਾ ਜਿਹੜਾ ਦੁਬਾਰਾ ਉਹਦੇ ਕੰਮ 'ਤੇ ਨੂੰ ਲੈਣ ਪਹੁੰਚ ਗਿਆ, ਪਰ ਕੁੜੀ ਨੇ ਫਿਰ ਕਿਹਾ ਤਾ ਵੀ ਮੈਂ ਜਿਹੜਾ ਆ ਤੇਰੇ ਨਾਲ ਨਹੀਂ ਜਾਣਾ ਹੈਗਾ, ਮੈਂ ਪਰੰਤੂ ਸਕੋਰਸ ਜਾਣਾ ਆ, ਅਤੇ ਉੱਥੇ ਜਾ ਕੇ ਜੇ ਦੇਖਣਾ ਆ ਵੀ ਮੇਰੇ ਹੁਣ ਸੱਟਾਂ ਕਿੰਨੀਆਂ ਕੁ ਲੱਗੀਆਂ, ਨਹੀਂ ਤੇਰੀ ਸ਼ਿਕਾਇਤ ਮੈਂ ਕਰਕੇ ਆਵਾਂ ਪੁਲਿਸ ਦੇ ਕੋਲ। ਇਸ ਤੋਂ ਥੋੜ੍ਹਾ ਚਿਰ ਬਾਅਦ ਫਿਰ ਜਿਹੜਾ ਉਹ ਜਿੱਥੇ ਅਪਾਰਟਮੈਂਟ ਦੇ ਵਿੱਚ ਰਹਿੰਦੇ ਸੀਗੇ, ਤਕਰੀਬਨ 1.5 ਸਾਲ ਹੀ ਪਹਿਲਾਂ ਰਹਿਣ ਲੱਗੇ ਆ, ਅਤੇ ਉੱਥੇ ਅਪਾਰਟਮੈਂਟ ਵਾਲੇ ਵੀ ਉਹਨੂੰ ਜ਼ਿਆਦਾ ਜਾਣਦੇ ਨਹੀਂ ਸੀਗੇ ਨਾਮ ਵਗੈਰਾ ਦਾ। ਅਤੇ ਜਦੋਂ ਮੁੰਡਾ ਥੱਲੇ ਆਇਆ, ਫਰਗੂਨਾ ਲੈ ਕੇ, ਇੱਕ ਫਰਗੂਨਾ ਲੈ ਕੇ ਆਇਆ ਮੁੰਡਾ, ਅਤੇ ਫਰਗੂਨਾ ਲੈ ਕੇ ਜਿਹੜੇ ਸਾਰੇ ਆਪਣੇ ਕੱਪੜੇ ਵਗੈਰਾ ਅਟੈਚੀ ਵਗੈਰਾ ਸੀਗਾ ਵਿੱਚ ਪਾੜ ਦਿੱਤੇ, ਅਤੇ ਕੁੜੀ ਨੂੰ ਗਾਲਾਂ ਕੱਢਣ ਲੱਗ ਪਿਆ, ਬਾਹਰ ਉੱਚੀ ਉੱਚੀ ਚੀਕਾਂ ਮਾਰਨ ਲੱਗ ਗਿਆ ਅਤੇ ਗਾਲਾਂ ਕੱਢੀਆਂ ਕੁੜੀ ਨੂੰ। ਉਸ ਤੋਂ ਬਾਅਦ ਕੁੜੀ ਥੱਲੇ ਉਤਰੀ ਹੈ, ਅਤੇ ਕੁੜੀ ਨੂੰ ਉਹ ਕਾਫੀ ਉਹਨੇ ਗਾਲਾਂ ਕੱਢੀਆਂ ਥੱਲੇ ਜਦੋਂ ਕੁੜੀ ਵੀ ਆਈ ਹੈ, ਅਤੇ ਜਿਹੜੇ ਨਾਲ ਦੇ ਬੰਦੇ ਸੀਗੇ ਘਰ ਦੇ, ਉਹਨੇ ਕਾਰਨੇ ਨੂੰ ਉਸੇ ਵਕਤ ਫੋਨ ਕਰ ਦਿੱਤਾ ਵੀ ਜਿਹੜੀ ਇੱਥੇ ਦੀ ਵਾਇਲੈਂਸ ਜਿਹੜੀ ਹੈ ਹੋ ਰਹੀ ਹੈ। ਇਸ ਤੋਂ ਬਾਅਦ ਉਹ ਜਿਹੜਾ ਉੱਥੇ ਵੀ ਉਹਨੂੰ ਕੁੜੀ ਨੂੰ ਕੁੱਟਿਆ ਇਹਨੇ ਥੱਲੇ ਖੜ੍ਹੀ ਕਰਕੇ, ਅਤੇ ਉਸ ਤੋਂ ਬਾਅਦ ਉਹਨੂੰ ਜਿਹੜਾ ਆ ਧੱਕਾ ਮਾਰ ਕੇ ਫਰਗੂਨ ਦੇ ਵਿੱਚ ਜਿਹੜਾ ਅੰਦਰ ਲੈ ਲਿਆ, ਅਤੇ ਉੱਚੀ ਉੱਚੀ ਰੌਲਾ ਪਾਉਣ ਲੱਗ ਪਿਆ ਵੀ ਤੈਨੂੰ ਤਾਂ ਮੈਂ ਮਾਰ ਹੀ ਦੇਣਾ ਆ ਹੁਣ, ਉਸ ਤੋਂ ਬਾਅਦ ਮੈਂ ਆਪਣੀ ਕਾਰਨੇਰੀ ਕੋਲ ਚੱਲ ਜੂੰਗਾ। ਉਸੇ ਵਕਤ ਜਿਹੜਾ ਸੀਗਾ ਜੀ ਇਹ ਕਾਰਨੇਰੀ ਉਹਦੇ ਪਿੱਛੇ ਲੱਗ ਗਈ, ਅਤੇ ਜਿਹੜੇ ਇਲਾਕੇ ਆ ਵਿਰੋਲਾ ਨੋਵਾ ਦੇ ਉਹਨਾਂ ਵਾਸਤੇ ਸਿਹੜੇ ਚਲੇ ਗਏ। ਅਤੇ ਜਿਹੜਾ ਫਰਗੂਨਾ ਸੀਗਾ ਉਹ ਨੰਬਰ ਤੋਂ ਪੁਲਿਸ ਨੇ ਪਤਾ ਲਗਾ ਲਿਆ ਫਰਗੂਨਾ ਕਿੱਧਰ ਗਿਆ ਇਹਨਾਂ ਦਾ, ਇਹ ਜੰਗਲਾਂ ਜਿਹੜਾ ਇਲਾਕਾ ਸੀਗਾ ਜੀ ਉਸ ਇਲਾਕੇ ਦੇ ਵਿੱਚ ਪੂਰਾ ਚਲੇ ਗਏ। ਅਤੇ ਉਸ ਤੋਂ ਬਾਅਦ ਜਦੋਂ ਉਹ ਇੱਕ ਜੰਗਲ ਜਿਹਦੇ ਵਿੱਚ ਉਤਰੇ, ਗੱਡੀ ਉਹਨੇ ਰੋਕੀ ਹੈ, ਅਤੇ ਉੱਥੋਂ ਕੁੜੀ ਨੂੰ ਥੱਲੇ ਉਤਾਰਿਆ ਅਤੇ ਆਪ ਵੀ ਥੱਲੇ ਉਤਰਿਆ, ਅਤੇ ਕੁੜੀ ਨੂੰ ਕਿਹਾ ਵੀ ਆਪਣੀ ਜੋ ਵੀ ਜਿਹੜੀ ਬੇਇੱਜ਼ਤੀ ਹੈਗੀ ਆ ਸਾਰੇ ਲਾਹ ਦੇ, ਆਪਣੇ ਬੂਟ ਪਾਈ ਰੱਖ ਦੇ ਸਾਰੇ, ਚੱਲ ਮੇਰੇ ਨਾਲ ਜੰਗਲ ਦੇ ਵਿੱਚ। ਅਤੇ ਉਹਨੇ ਫੋਰਸ ਕਰਨ ਲੱਗ ਗਿਆ ਵੀ ਜਿਹੜਾ ਮੇਰੇ ਤੋਂ ਮਾਫ਼ੀ ਮੰਗ, ਵੀ ਤੂੰ ਮੈਨੂੰ ਨਹੀਂ ਛੱਡ ਕੇ ਜਾਣਾ, ਅਤੇ ਜਿਹੜਾ ਤੂੰ ਇਹ ਗੁਨਾਹ ਕੀਤਾ ਆ ਉਹਦੀ ਮਾਫ਼ੀ ਮੰਗ ਮੇਰੇ ਤੋਂ। ਉਸੇ ਵਕਤ ਕੁੜੀ ਨੂੰ ਜਿਹੜਾ ਕਿ ਜੇ ਫੋਨ ਆਇਆ ਉਹਦੀ ਮਾਂ ਦਾ, ਅਤੇ ਉਹਦੀ ਮਾਂ ਨੇ ਗੱਲ ਘੁਮਾ ਕੇ ਕਹੀ, ਉਹਨਾਂ ਨੇ ਕਿਹਾ ਵੀ ਤੁਹਾਡੇ ਆਪਣੇ ਕਾਰਨੇਰੀ ਘਰ ਆਏ ਆ, ਅਤੇ ਤੁਸੀਂ ਜਿਹੜਾ ਐਕਸੀਡੈਂਟ ਕੀਤਾ ਕੁਛ ਦਿਨ ਪਹਿਲਾਂ ਉਹਦੇ ਬਾਰੇ ਜਿਹੜੀ ਆ ਤੁਹਾਨੂੰ ਉਹ ਪੁੱਛਗਿੱਛ ਕਰਨੀ ਉਹਨਾਂ ਨੇ। ਅਤੇ ਕੁੜੀ ਕਾਫੀ ਰੁਕ ਰੁਕ ਕੇ ਜਿਹੜਾ ਆਂਸਰ ਦੇ ਰਹੀ ਸੀਗੀ ਆਪਣੀ ਮਾਂ ਨੂੰ। ਉਸ ਤੋਂ ਬਾਅਦ ਜਦੋਂ ਇਹ ਪਤਾ ਲੱਗਾ ਮੁੰਡੇ ਨੂੰ ਵੀ ਕਾਰਨੇਰੀ ਘਰ ਆਈ ਹੈ, ਅਤੇ ਮੁੰਡੇ ਨੇ ਦੁਬਾਰਾ ਉਹਦੇ ਕੱਪੜੇ ਪਵਾਏ, ਤੈਨੂੰ ਕਿਹਾ ਵੀ ਗੱਡੀ 'ਚ ਬਹਿ ਜਾ, ਅਤੇ ਦੁਬਾਰਾ ਜਿਹੜੇ ਉੱਥੇ ਜਿਹੜੇ ਸਟੇਸ਼ਨ 'ਤੇ ਚਲੇ ਗਏ ਜਿੱਥੇ ਪੁਲਿਸ ਦਾ ਸਟੇਸ਼ਨ ਸੀਗਾ। ਅਤੇ ਜਦੋਂ ਅੰਦਰ ਬੜੇ ਗਿਆ ਅਤੇ ਨਾਲ ਹੀ ਪੁਲਿਸ ਨੇ ਇੱਥੇ ਥੱਲੇ ਦੱਬ ਲਿਆ ਮੁੰਡਾ ਇਹ, ਅਤੇ ਕੁੜੀ ਨੂੰ ਉਹਨਾਂ ਨੇ ਵੱਖਰਾ ਕਰ ਲਿਆ, ਅਤੇ ਕੁੜੀ ਨੂੰ ਜਿਹੜਾ ਹੋਸਪਿਟਲ ਲੈ ਗਏ, ਅਤੇ ਮੁੰਡਾ ਜਿਹੜਾ ਸੀਗਾ ਉਹ ਪਹਿਲਾਂ ਤਾਂ ਮੰਨਿਆ ਨਹੀਂ, ਉਹਨੂੰ ਫਿਰ ਕਾਰਚਰੇ ਵਿੱਚ ਲੈ ਗਏ, ਅਤੇ ਇਸ ਵਕਤ ਉਹ ਜਿਹੜਾ ਹੈ ਜੇਲ੍ਹ ਦੇ ਵਿੱਚ ਹੈ ਮੁੰਡਾ। ਸੋ ਜਿਹੜਾ ਜੀ ਬਚਾਅ ਹੋਇਆ ਹੈਗਾ, ਲੋਕਾਂ ਨੇ ਜਿਹੜੀ ਕੰਪਲੇਂਟ ਕੀਤੀ ਆ ਤਾਂ ਕਰਕੇ ਕੁੜੀ ਦਾ ਬਚਾਅ ਹੋ ਗਿਆ, ਅਤੇ ਕੁੜੀ ਨੂੰ ਮਾਰ ਵੀ ਸਕਦਾ ਸੀਗਾ ਉਹ। ਅਤੇ ਇਸ ਤੋਂ ਬਾਅਦ ਗੱਲ ਕਰੀਏ ਪੁਲਿਸਾਂ ਦੀ, ਪੁਲਿਸਾਂ ਦੇ ਵਿੱਚ ਅੱਜ ਇੱਕ ਹੈਲੀਕਾਪਟਰ ਦਾ ਐਕਸੀਡੈਂਟ ਹੋਇਆ ਹੈ। ਹੈਲੀਕਾਪਟਰ ਲੈਂਡਿੰਗ ਦੇ ਕਰਨ ਦੇ ਵਕਤ ਜਿਹੜਾ ਆਪਣਾ ਉਹ ਸੀਗਾ ਉਹ ਬੀਂਗਾ ਹੋ ਗਿਆ, ਉੱਪਰ ਲੱਗੇ ਹੁੰਦੇ ਆ ਪੰਖੇ, ਬੈਲੈਂਸ ਖਰਾਬ ਹੋਣ ਦੇ ਨਾਲ ਜਿਹੜੇ ਉੱਤੇ ਪਰ ਹੁੰਦੇ ਆ ਜੀ ਉਹ ਜ਼ਮੀਨ ਦੇ ਨਾਲ ਟਕਰਾ ਗਏ, ਸਾਰਾ ਜਿਹੜਾ ਨੁਕਸਾਨ ਹੁੰਦਾ ਕਾਫੀ ਹੋਇਆ ਹੈਲੀਕਾਪਟਰ ਦਾ, ਪਰ ਬੰਦੇ ਦੀ ਜਾਨ ਬਚ ਗਈ। ਸੋ ਇਹ ਸੀਗੀਆਂ ਜੀ ਆਪਣੀਆਂ ਅੱਜ ਨਵੀਆਂ ਅਪਡੇਟ, ਮੈਨੂੰ ਉਮੀਦ ਹੈ ਵੀਡੀਓ ਚੰਗੀ ਲੱਗੀ ਹੋਊਗੀ। ਚੰਗੀ ਲੱਗੀ ਤਾਂ ਲਾਈਕ ਕਰਦੇ ਕਰੋ, ਸਬਸਕ੍ਰਾਈਬ ਕਰਦੇ ਕਰੋ, ਅਤੇ ਅੱਜ ਵਾਸਤੇ ਨੇ ਮਿਲਦੇ ਆਪਾਂ ਕੱਲ੍ਹ ਦੀ ਖਬਰਾਂ ਦੇ ਨਾਲ ਅਗਲੀ ਅਪਡੇਟ ਦੇ ਵਿੱਚ। ਸੋ ਤਦ ਤੱਕ ਸਭ ਵੀਰਾਂ ਭੈਣਾਂ ਦਾ ਬਜ਼ੁਰਗਾਂ ਦਾ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ।